ਕਿਸੇ ਸਿਆਣੇ ਨੇ ਕਿਹਾ ਸੀ ਕਿ ਰੱਬ ਹਰ ਇੱਕ ਦਾ ਧਿਆਨ ਨਹੀਂ ਰੱਖ ਸਕਦਾ, ਇਸ ਲਈ ਉਸਨੇ ਮਾਂ ਬਣਾਈ। ਮਾਂ ਦਾ ਰਿਸ਼ਤਾ ਸਭ ਤੋਂ ਅਨਮੋਲ ਹੈ। ਤੁਸੀਂ ਹਰ ਇੱਕ ਰਿਸ਼ਤੇ ਨੂੰ ਛੱਡ ਸਕਦੇ ਹੋ, ਪਰ ਮਾਂ ਦੇ ਰਿਸ਼ਤੇ ਨੂੰ ਛੱਡਣ ਲੱਗੇ ਤੁਸੀਂ ਦੋ ਵਾਰੀ ਸੋਚੋਗੇ ਜ਼ਰੂਰ। ਅਤੇ ਜਦ ਮਾਂ ਦੇ ਰਿਸ਼ਤੇ 'ਤੇ ਅਸੀਂ ਕੋਈ ਵੀ ਕਵਿਤਾ ਸੁਣਦੇ ਹਾਂ, ਕੋਈ ਸ਼ਾਰਟ ਮੂਵੀ ਦੇਖਦੇ ਹਾਂ ਜਾਂ ਫਿਰ ਕੋਈ ਫਿਲਮ ਦੇਖਦੇ ਹਾਂ, ਅਤੇ ਅਸੀਂ ਸਾਰੇ ਇਮੋਸ਼ਨਲ ਤਾਂ ਹੋ ਹੀ ਜਾਂਦੇ ਹਾਂ, ਪਰ ਉਸ ਚੀਜ਼ ਦੇ ਨਾਲ ਜੁੜ ਜਾਂਦੇ ਹਾਂ। ਅਤੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਾਡੀ ਇੰਡਸਟਰੀ ਵਿੱਚ ਇੱਕ ਹੋਰ ਬਾਕਮਾਲ ਫਿਲਮ ਬਣਨ ਜਾ ਰਹੀ ਹੈ ਮਾਂ 'ਤੇ। ਜੀ ਹਾਂ, ਉਸ ਮੂਵੀ ਨੂੰ ਬਣਾ ਰਹੇ ਨੇ ਹੰਬਲ ਮੋਸ਼ਨ ਪਿਕਚਰਸ। ਜਿੱਥੇ ਗਿੱਪੀ ਗਰੇਵਾਲ ਆਲ ਸੈੱਟ ਨੇ ਆਪਣੀ ਮੂਵੀ ਰਿਲੀਜ਼ ਕਰਨ ਲਈ ਇੱਕ ਸੰਧ ਹੁੰਦਾ ਸੀ, ਉੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਹਨਾਂ ਨੇ ਅਨਾਊਂਸ ਕਰ ਦਿੱਤੀ ਹੈ ਆਪਣੀ ਇੱਕ ਹੋਰ ਆਉਣ ਵਾਲੀ ਨਵੀਂ ਮੂਵੀ, ਜਿਸ ਮੂਵੀ ਦਾ ਟਾਈਟਲ ਹੋਣ ਵਾਲਾ ਹੈ ਮਾਂ। ਅਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਸ ਮੂਵੀ ਨੂੰ ਪ੍ਰੋਡਿਊਸ ਕਰ ਰਹੇ ਨੇ ਉਹ ਖੁਦ ਅਤੇ ਉਹਨਾਂ ਦੀ ਵਾਈਫ ਰਵਨੀਤ ਕੌਰ ਗਿੱਲ। ਅਤੇ ਉਸ ਮੂਵੀ ਨੂੰ ਪ੍ਰੈਜੈਂਟ ਵੀ ਕੀਤਾ ਜਾ ਰਿਹਾ ਹੰਬਲ ਮੋਸ਼ਨ ਪਿਕਚਰਸ ਵੱਲੋਂ। ਇਸ ਮੂਵੀ ਦੀ ਅਨਾਊਂਸਮੈਂਟ ਕਰਦੇ ਹੋਏ ਉਹਨਾਂ ਨੇ ਸ਼ੂਟ ਦੌਰਾਨ ਦਾ ਕਲੈਪ ਸਾਡੇ ਨਾਲ ਸ਼ੇਅਰ ਕੀਤਾ ਹੈ। ਆਓ ਤੁਸੀਂ ਚੈੱਕ ਕਰੋ ਇਸ ਕਲੈਪ। ਤੁਸੀਂ ਦੇਖ ਸਕਦੇ ਹੋ ਕਿ ਇਸ ਮੂਵੀ ਦਾ ਕਲੈਪ ਵੀ ਬੜਾ ਇੰਟਰਸਟਿੰਗ ਅਤੇ ਸ਼ਾਨਦਾਰ ਹੈ, ਜਿੱਥੇ ਸਾਨੂੰ ਸਨਸੈਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਇੱਕ ਮਾਂ ਆਪਣੇ ਦੋ ਬੱਚਿਆਂ ਦੇ ਨਾਲ ਤੁਰੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਸੋ ਜ਼ਰਾ ਸੋਚ ਕੇ ਦੇਖੋ, ਜਿੱਥੇ ਇਸ ਸ਼ੂਟ ਦਾ ਕਲੈਪ ਇੰਨਾ ਸੋਹਣਾ ਹੈ, ਉੱਥੇ ਇਹ ਮੂਵੀ ਕਿੰਨੀ ਖੂਬਸੂਰਤ ਹੋਣ ਵਾਲੀ ਹੈ। ਇਹ ਤੇ ਉਂਝ ਆਪਾਂ ਗੱਲ ਕਰੀਏ ਇਸ ਮੂਵੀ ਦੀ ਸਟਾਰ ਕਾਸਟ ਦੀ, ਤੇ ਇਸ ਮੂਵੀ ਵਿੱਚ ਸਾਨੂੰ ਨਜ਼ਰ ਆਉਣ ਵਾਲੇ ਨੇ ਬੱਬਲ ਰਾਏ, ਗਿੱਪੀ ਗਰੇਵਾਲ, ਦਿਵਿਆ ਦੱਤਾ, ਗੁਰਪ੍ਰੀਤ ਘੁੱਗੀ, ਰਘਵੀਰ ਬੋਲੀ ਤੇ ਵੱਡਾ ਗਰੇਵਾਲ। ਸੋ ਹੁਣ ਦੇਖਣ ਯੋਗ ਇਹ ਹੋਵੇਗਾ ਕਿ ਇਸ ਮੂਵੀ ਨੂੰ ਲਿਖਿਆ ਕਿੰਨੇ ਹੈ, ਰਾਣਾ ਰਣਵੀਰ ਨੇ ਜਾਂ ਫਿਰ ਗਿੱਪੀ ਗਰੇਵਾਲ ਨੇ, ਕਿਉਂਕਿ ਦੋਨੋਂ ਹੀ ਬਾਕਮਾਲ ਰਾਈਟਰਸ ਨੇ। ਇਸ ਮੂਵੀ ਦੀ ਰਿਲੀਜ਼ਿੰਗ ਡੇਟ ਤੇ ਸਾਨੂੰ ਨਹੀਂ ਪਤਾ, ਪਰ ਅਸੀਂ ਇਸ ਮੂਵੀ ਨਾਲ ਜੁੜੇ ਰਵਾਂਗੇ ਤਾਂ ਜੋ ਸਾਨੂੰ ਇਸ ਮੂਵੀ ਬਾਰੇ ਸਾਰੀਆਂ ਡਿਟੇਲਸ ਪਤਾ ਲੱਗਦੀਆਂ ਰਹਿਣ, ਤੇ ਇਹ ਮੂਵੀ ਕਦ ਰਿਲੀਜ਼ ਹੋਣੀ ਆ ਇਹ ਵੀ ਅਸੀਂ ਤੁਹਾਨੂੂੰ ਜਲਦੀ ਦੱਸਾਂਗੇ ਜਦੋਂ ਇਸ ਮੂਵੀ ਦੇ ਮੇਕਰਸ ਵੱਲੋਂ ਇਹ ਗੱਲ ਦੀ ਅਨਾਊਂਸਮੈਂਟ ਸਾਡੇ ਨਾਲ ਕੀਤੀ ਜਾਵੇਗੀ। ਹੁਣ ਜੇ ਆਪਾਂ ਗੱਲ ਕਰੀਏ ਹੰਬਲ ਮੋਸ਼ਨ ਪਿਕਚਰਸ ਦੀ, ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਹੰਬਲ ਮੋਸ਼ਨ ਪਿਕਚਰਸ ਜਿੰਨੀਆਂ ਵੀ ਮੂਵੀਜ਼ ਬਣਾ ਰਹੇ ਨੇ ਉਹ ਸਾਰੀਆਂ ਹੀ ਮੂਵੀਜ਼ ਬਾਕਮਾਲ ਜਾ ਰਹੀਆਂ ਨੇ। ਸਾਰੇ ਇਹਨਾਂ ਮੂਵੀਜ਼ ਨੂੰ ਪਸੰਦ ਵੀ ਕਰ ਰਹੇ ਨੇ ਅਤੇ ਇਹ ਮੂਵੀਜ਼ ਸੁਪਰ ਡੂਪਰ ਹਿੱਟ ਜਾ ਰਹੀਆਂ ਨੇ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਲਦ ਹੀ ਹੰਬਲ ਮੋਸ਼ਨ ਪਿਕਚਰਸ ਵੱਲੋਂ ਇੱਕ ਹੋਰ ਮੂਵੀ ਰਿਲੀਜ਼ ਕੀਤੀ ਜਾਣ ਵਾਲੀ ਹੈ, ਜਿਸ ਮੂਵੀ ਦਾ ਟਾਈਟਲ ਹੋਣ ਵਾਲਾ ਹੈ ਮੈਨ ਇਨ ਬਲੈਕ ਕਾਲੇ ਕੱਛਿਆਂ ਵਾਲੇ। ਇਸ ਮੂਵੀ ਵਿੱਚ ਸਾਨੂੰ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ ਰਣਜੀਤ ਬਾਵਾ। ਤੇ ਹੁਣ ਜੇ ਮੈਂ ਗੱਲ ਕਰਾਂ ਹੰਬਲ ਮੋਸ਼ਨ ਪਿਕਚਰਸ ਦੇ ਰੀਸੈਂਟ ਪ੍ਰੋਜੈਕਟ, ਤੇ ਰੀਸੈਂਟਲੀ ਸਾਰੇ ਇੰਜੋਏ ਕਰ ਰਹੇ ਹਾਂ ਉਹਨਾਂ ਦੀ ਵੈਬ ਸੀਰੀਜ਼ ਵਾਰਨਿੰਗ। ਵਾਰਨਿੰਗ ਵੈਬ ਸੀਰੀਜ਼ ਨੇ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਘਰ ਕਰ ਲਿਆ, ਕਿਉਂਕਿ ਇਸ ਵੈਬ ਸੀਰੀਜ਼ ਨੂੰ ਬੜੇ ਹੀ ਬਾਕਮਾਲ ਤਰੀਕੇ ਦੇ ਨਾਲ ਗਿੱਪੀ ਗਰੇਵਾਲ ਵੱਲੋਂ ਲਿਖਿਆ ਗਿਆ ਹੈ। ਸੋ ਹੁਣ ਮੈਂ ਤਾਂ ਬਹੁਤ ਐਕਸਾਈਟਡ ਹੋ ਚੁੱਕੀ ਹਾਂ ਵਾਰਨਿੰਗ ਵੈਬ ਸੀਰੀਜ਼ ਦੇ ਬਾਕੀ ਐਪੀਸੋਡਸ ਨੂੰ ਵੀ ਦੇਖਣ ਲਈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹਨਾਂ ਦੀ ਬਾਕਮਾਲ ਪੇਸ਼ਕਸ਼ ਯਾਨੀ ਕਿ ਪੋਸਟੀ ਵੀ ਰਿਲੀਜ਼ ਹੋ ਰਹੀ ਹੈ 20 ਮਾਰਚ ਨੂੰ, ਜਿਸ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਗਿਆ ਹੈ ਰਾਣਾ ਰਣਵੀਰ ਵੱਲੋਂ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹਨਾਂ ਸੀਰੀਅਸ ਮੂਵੀਜ਼ ਤੋਂ ਇਲਾਵਾ ਜਲਦ ਹੀ ਸਾਨੂੰ ਹਾਸੇ ਵਾਲੀਆਂ ਯਾਨੀ ਕਿ ਕਾਮੇਡੀ ਮੂਵੀਜ਼ ਵੀ ਐਂਟਰਟੇਨ ਕਰਨ ਵਾਲੀਆਂ ਨੇ 2020 ਅਤੇ 21 ਵਿੱਚ, ਜਿਨ੍ਹਾਂ ਮੂਵੀਜ਼ ਦਾ ਟਾਈਟਲ ਹੈ ਮੰਜੇ ਬਿਸਤਰੇ 3 ਅਤੇ ਕੈਰੀ ਔਨ ਜੱਟਾ 3। ਜੀ ਹਾਂ, ਸਾਡੀ ਇੰਡਸਟਰੀ ਦੀਆਂ ਬਾਕਮਾਲ ਮੂਵੀਜ਼ ਕੈਰੀ ਔਨ ਜੱਟਾ ਅਤੇ ਮੰਜੇ ਬਿਸਤਰੇ ਦੇ ਤੀਜੇ ਪਾਰਟ ਵੀ ਰਿਲੀਜ਼ ਹੋਣ ਜਾ ਰਹੇ ਨੇ 2020 ਅਤੇ 21 ਦੇ ਵਿੱਚ। ਸੋ ਮੈਂ ਤਾਂ ਬਹੁਤ ਹੀ ਐਕਸਾਈਟਡ ਹੋ ਚੁੱਕੀ ਹਾਂ ਇਹਨਾਂ ਸਾਰੀਆਂ ਮੂਵੀਜ਼ ਨੂੰ ਇੰਜੋਏ ਕਰਨ ਲਈ ਅਤੇ ਇਹਨਾਂ ਦੀਆਂ ਸਟੋਰੀ ਲਾਈਨ ਨੂੰ ਦੇਖਣ ਲਈ। ਬਾਕੀ ਤੁਸੀਂ ਕਿੰਨੇ ਕੁ ਐਕਸਾਈਟਡ ਹੋ ਅਤੇ ਕਿਹੜੀ ਮੂਵੀ ਲਈ ਜ਼ਿਆਦਾ ਐਕਸਾਈਟਡ ਹੋ, ਮੈਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਬਾਲੀਵੁੱਡ ਅਤੇ ਬਾਲੀਵੁੱਡ ਨਾਲ ਜੁੜੀਆਂ ਨਵੀਆਂ ਅਤੇ ਇੰਟਰਸਟਿੰਗ ਅਪਡੇਟ ਜਾਣਨ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ gabru.com, press the bell icon to never miss a video from Gabru। ਬਹੁਤ ਇੰਪੋਰਟੈਂਟ ਸੂਚਨਾ, ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ, ਪੰਜਾਬ ਦਾ ਪਹਿਲਾ ਪਾਕਟ ਟੀਵੀ ਤੇ Gabru ਲਾਈਵ ਟੀਵੀ ਦੇਖਣ ਵਾਸਤੇ, ਇਹ ਹੈ Gabru ਦੀ ਮੋਬਾਈਲ ਐਪ। ਹੁਣੇ ਇੰਸਟਾਲ ਕਰੋ Gabru ਐਪ, ਕਰ ਲਓ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ ਮਰਜ਼ੀ।